फैसला करी ज्ञान वे लालो पाप की जंज लै काबलो ताया जोरी मंगे दान वे लालो सरम धर्म दुए छप खलोए कूड़ भरे पर दान वे लालो काजिया बामना की गल थकी अगद पड़े सैतान वे लालो मुसलमानिया पढ़े कतेबा कष्ट मैं करे खुदाए वे लालो जात सनाती हो रहे दवानिया ए पीले खलाए वे लालो खून के सोहेले गाविये है नानक रतु का कुंगू पाए वे लालो साहिब के गुण नानक गावे मास पुरी विच आख मसोला जिनी उपाई रंग रवाई बैठा देखे बक अकेला सच्चा सो साहिब सच तपावस सचड़ा नियाओ करेग मसोला काया कपड़ टुक टुक होसी हिंदुस्तान समान सी बोला आवन अठत्र जान सतावन होर भी उठ सी मर्द का चेला सच की बाणी नानक आखे सच सुनाए सी सच की बेला सच की बाणी नानक आखे सच सुनाए सी सच की बेला वाहिगुरु जी का खालसा वाहिगुरु जी की परम सन्मानयोग आप जी वड्या भागा वाले हो कि क्रिसमस मनाने के बजाय आप जी गुरु सतगुरु के दरबार में पहुंचे हैं जो साई दे शहीदी होगी या उस तो वड्डी शहीदी साहिब श्री गुरु अर्जन देव जी शहीदों के सिर ताज गिने जाते हैं कि उसने सब तो वड्डी कुरबानी की इस दुनिया के तो उसके नाल नाल लड़ी जी चलती है साहिब श्री गुरु तेग बहादुर जी ने अपना जिन्होंने अपने शीस दिता धर्म के वास्ते शीस दिता तो उस तो बाद छोटे साहबजाद के बाकी अनेक अनेक सिंह सिमणिया की शहीदी असी ओ मना वास्ते एकत्र हो पिछले दिनों असी साहिब श्री गुरु कमाले करामात साहिब श्री गुरु गोबिंद सिंह साहिब जी जब आनंदपुर साहिब छे है उसकी विचार जो सरसा नदी तक पहुँच गए किन्ने किन्ने कीमती चीज़ा किन्ने किन्ने सिंह किन्ने घोड़े शस्त्र कीमती ग्रंथ एक ग्रंथ सी उस वेले विद्या सागर ग्रंथ जिन्हों का भार 320 किलो गिणिया जाता है इन्ना बड़ा सारा ग्रंथ वो भी सरसा के बहाव विच रह गया परिवार विछोड़ा तीन भागों के विच हो गया साहिब गुरु गोबिंद सिंह जी के दो महल साहिब माता सुंदरी जी ते साहिब माता सुंदर माता साहिब देवा जी ते भाई मनी सिंह होनी वो दिल्ली वाल उच कीता ते माता गुजरी जी ते दो साहिब जादे असी उन्हां दे बारे विचार भी कीती सी छोटे साहिबजादे ते माता गुजरी जी सब तो पहला बाबा कुमा माशकी जी के घर पहुँचे तो उस तो बाद गंगू पापी गंगू ने उन्होंने उस वेले गुरु का रसोई सीगा तो उतों बाबा कुमा माशकी के घरों चक के जिते गुरद्वारा अटक साहब उत्थे गंगू का घर सीगा तो उत्थे ले जा पहुँचे तो उस तो बाद मुरिंडे का हाकमा नूं दस दिता शिकायत कर दिती है कि जिन्होंने तुम लभदे पे आ गुरु गोबिंद सिंह जी के पुत्र इतने पहुँच गए तो उन्होंने माता जी इतने पहुँच गए उन्होंने गिरफ्तार कर लो तो बड़े तसीहे दे दिते छोटे साहबजाद माता गुजरी जी ने तो अज की रात मुरिंडे जेल में आ गए ने बोरी में बन के छोटे साहबजादे तो माता गुजरी जी के मूँह के दुआले मिर्चा में पा के लकाब बनिया ताकि माता गुजरी जी कुछ ना देख सके ते साहिब गुरु गोबिंद सिंह जी ते जिहड़े 40 सिंह सीगे उन्हां दे नाल जाके चमकौर साहिब चमकौर दी गड़ी विच पहुँच चुके आ
जिहड़ी रात दा सारी कहानी अस उस दे टुक मात्र विचार कीती सी ते अज दिन दा चढ़ा अमृत वेले हो गया। हुण अमृत वेला हो गया, साहिब श्री गुरु गोबिंद सिंह जी ने सिंघां नूं जगा दिता ते पाठ करो। इस अमृत वेला नाउ एंड अराउंड द सराउंडिंग्स सराउंडिंग आनंदपुर चमकौर दी गढ़ी उस कच्ची गढ़ी इज कमिंग द मुगल फौजां नाउ एंड दे स्वार्मिंग इन एज मस्कीटोज और एंट्स स्वार्म इन ऑन हनी। जिस तरह जो तुसी बाहर शहद रख दोगे तो आले दुआले कीड़ियाँ बहुत ज़्यादा गिनती दे विच पहुँच जांदियां, इस तरह मुगल फौजां कीड़िया वांगू शहद रूप जिहड़ा खालसा चमकौर दी गढ़ी विच बैठे ने कीड़िया वांगू वो सारा कच्ची गढ़ी का घेरा पा चुके ने ते पाउंदे रहे आ। वध तों वध गिणती वधदी जा रही है ते अमृत वेला हुण हो चुकिया, समाप्त हो गया, अरदास हो गई। तो सब तो पहला जरनैल नाहर खान मनलेर कोटिया के जरनैल नाहर खान जिन्हों का भरा शेर खान जो उस वजीर खान के दरबार में काम करता है तो जिन्होंने छोटे साहबजाद के जो आने वाले दिनों होना है शहीदी का फतवा वो शेर खान जिन्होंने हामी नहीं भरी है उन्हों का भरा नाहर खान सब तो पहला जरनैल अपने फौजा के समेत कच्ची गढ़ी वाल छेती छेती वधदे जा रहे हैं क्योंकि उन्होंने ये आ कि सब तो पहला मैं गुरु गोबिंद सिंह जी का जा बन के जा उन्होंने सिर कलम करके औरंगजेब के दरबार में मैं दखल हो जावा तो मैनू इनाम मिल जाऊगा। नाहर खान जदों कच्ची गढ़ी ते पौड़ी ला के चढ़न लगा गुरु गोबिंद सिंह जी औरंगजेब नूं लिखदे ने जफरनामे दे विच झूजी झूदी दम के नाहर ब्यामद बजन चिशी दे यके तीर मन बेदरंग। जदों नाहर खान पौड़ी चढ़िया ते मैं उन्हां नूं तीर दे नाल दिन दित्ता, थले डिग गया नाहर खान ते अगों हराकस जे दीदम आमद बिरंग बखुरदम यके तीर शुद्ध घर खून। जिन्हें भी मुगल फौजां किले के आले दुआले चढ़न की कोशिश करते पे आ गुरु गोबिंद सिंह सारे मुगलों नूं तीरां दे नाल वेंदे जा रहे ने, खून दे नाल भिजदे जा रहे ने, सारी धरती आले दुआले लोथां दे नाल ते खून दे नाल ये रंग बन गया उस वेला। इट्स गेटिंग फुल ऑफ डेड बॉडीज एंड ब्लड आले दुआले। When that happens, when the next general, Khwaja Mardood, is coming, Guru Gobind Singh Ji ne eda vi zikr ditta Khwaja Mardood da zafarname de vich, oh dar gaya, oh darpok ban gaya, te oh luk gaya, he went backwards and he hid behind his army. Te Maharaj, ये सारे घटना आनंदपुर साहब छट के सरसा नदी के जो होया परिवार विछोड़ा होया गुरु गोबिंद सिंह जी ने यह कदे अफसोस का लफ्ज नहीं वरत्या, पर इतने जफरनामे दे विच अफसोस का लफ्ज वरतते ने कहते दरेगा अफसोस हुई है अगर रूए वो दीद ने जेकर उन्हें मेरे अखा के सामने आ गया बैत तीर लाचार बखशीद में तो मैं उन्होंने भी एक तीर बख्श दिंदा। वे अफसोस इस करके आ कि उन्हें मैदाने जंग दे विच हिक दिखाउण तो बजाय अपने पिट दिखा लिया। जिहड़े तीन भरा सीगे मलेरकोटले दे रहण वाले सीगे सारे जरनैल वो फिर मैदाने जंग दे विचों फिर अलोप हो गए ने, खत्म हो गए ने। जिहड़ा सब तो पहला जत्था सीगा भाई मोहकम सिंह जी दा जत्था पंज सिंघां दी गिणती सीगे उन्होंने भेज दिता गुरु गोबिंद सिंह जी ने। जिहड़ा दूसरा जत्था भाई साहिब सिंह ते हिम्मत सिंह जी का जत्था जिहड़े प्यारे सब जिहड़ा पहला जिन्होंने अमृत छकिया। जिहड़ा तीसरा जत्था साहिब अजीत सिंह जी का जत्था गुरु गोबिंद सिंह जी ने उन्होंने फिर भेजा ते
साहिबजादे अजीत सिंह नूं भेजण तों पहला गुरु गोबिंद सिंह जी ने साहिबजादे अजीत सिंह जी दे सीस ते कलगी सजाई है। साहिबजादे अजीत सिंह जी नूं इक खंजर बख्शा। ते जिस तरह साहिबजादा अजीत सिंह बाहर निकले कच्ची गड़ी तों ते फौजां दे नाल टकरिया, जिहड़े फौज आले दुआले कच्ची गड़ी दे बूहे ते खलो गए सीगे, घेरिया सीगा, साहिबजादे अजीत सिंह सब तो पहला उत्थों निकल के कच्ची गड़ी तो निकल के बिजली दे वांगू सारे वो मुगल फौजां नूं मारिया। बिजली दे वांगू खिन खिन दे विच कला कला बंदा नूं मार सुट्टिया साहिबजादे अजीत सिंह ने। उस वेले तुसीं सोचो जे गिणती 1.25 लाख सीगा, मिलियन दे विच सीगा, ते किन्ने फौज कच्ची गड़ी दे नेड़े आ गए। ऑलरेडी इन्ना टाइम लंघिया कि बहुत सारी गिणती दे विच फौज आले दुआले घेरा पा चुके ने, ते उपर पौड़ी ला के चढ़न की कोशिश करते पे सी। ते साहिबजादे अजीत सिंह उस वेले बहादुरी दे नाल दो जत्थे जा चुके ते 10 सिंह शहीद हो चुके ने। साहिबजादे अजीत सिंह जो निकले उदों किन्ने फौज होणगे सी कच्ची गड़ी तों बाहर? 100 की गिणती, सैकड़े की गिणती, हजारों की गिणती साहिबजादा अजीत सिंह ने मारिया। त्यार पर त्यार सी साहिबजादा अजीत सिंह, उन्होंने बड़ा उच्चा दुमाला सजाया सीगा, किन्ने दुमाले के चक्कर सीगे, किन्ने दुमाले के शास्त्र सीगे साहिबजादे अजीत सिंह दे, किन्ने तलवारा पहने ने कमर कासे दे विच, किन्ने शास्त्र रखे ने, किन्ने कटार रखे ने। जिहड़ा कवि सेनापति जिहड़ा सब तो पहला कवि सीगा महाराज जी दे दरबार दे विच, पंज कवियां दे विचों कवि सेनापति, उन्होंने ग्रंथ हैगा सानूं मिलता है, ऑनलाइन भी मिलता है, इंग्लिश दे विच भी ट्रांसलेशन मिलती है। ते वो लिखते ने कि दोरियो दल मैं धाए कह लै कर सांग बनाए, कि उस वेले बहुत सारे दुश्मनों मार के मारन तो बाद जिहड़े पंज सिंह साहिबजादे अजीत सिंह दे नाल सीगे जत्था, बहुत सारे फटर हो चुके सी, जख्मी हो चुके सी। तो उस वेले साहिबजादे अजीत सिंह एक सांग, एक बहुत लंबा लंबा सारा बरछा फड़िया, 8-10 फुट का बरछा, तो उन्होंने अगे 4 फुट का जिहड़ा लोहे का जिहड़ा तीर सीगा वह भी सी उहदे उत्ते सी। गिणती तो 12-14 फुट का बरछा फड़िया साहिबजादे अजीत सिंह दोवें हत्थां दे विच, दोरियो दल में ताए कह लै कर सांग बनाए, सांग कहिंदे जिहड़े दो बरछे फड़े ने। मारते जे असवार के छिन में देत गराए, छिन छिन में घोड़े दे उत्ते सवार हो के छिन छिन में दुश्मनां नूं थले थले मार गरौंदा मार छुटदा सीगा साहिबजादा अजीत सिंह। लेत परोए पठान को सब हन सांग दिखलाए, परोए परो दिते किन्ने पठाना दे उस वेले एक बरछे दे नाल 4-5 बंदिआं नूं लगातार इकट्ठे मार देंदे सीगे। एक वेले देखत ही सब करत है अरे खुदाए खुदाए, ये बड़े कमाल की गल हो रही है इस वेले कि 18 साल का साहिबजादे अजीत सिंह किन्ने दुश्मन नूं उस वेले मार देने, सैकड़ियां की गिनती, हंड्रेड्स दे विच, थाउजेंड्स दे विच। जिहड़ा अल्लाह यार खां योगी बाद दे विच इस दृष्टांत दसते ने कि इस वक्फा में फौज सितम आर मंड आई, बरशी किसी बद बखत ने पीछे से लगाई, त्योरा के गिरे। इस वेले घोड़े तो डिगण तो पहला त्योरा कहिंदे ने उर्दू दे विच, अरबी दे विच घोड़े नूं, जो शहीदी पाउण लगे सी, शहीदी पाउण तो पहला साहिबजादा अजीत सिंह जी उन्हें शहीदी मौत नजर आई है सामने, ते अखां तक के उत्थे देखिया एक जरनैल सी उन्हूं जाके मारिया, अपना घोड़ा भजाया उस जरनैल वल, ते त्योरा के गिरे जीन से सरकार जमीन पर, ते उस जरनैल नूं थले मार चुका मार सुट्टिया। रूह खोलद खोलद इस वेले साहिबजादे अजीत सिंह हुण सचखंड जा चले ने, बड़े तीरां उन्हां दी छाती विच विन्ने, बड़े शस्त्रां दे नाल उन्हूं मार चुके ने, हुण सचखंड जा चले ने। रूह खोलद गई और तन जार जमीन पर, उन्हां दे
ਜਿਹੜਾ ਸਰੀਰ ਹੈ ਟੁਕੜੇ ਟੁਕੜੇ ਜ਼ਮੀਨ ਦੇ ਉੱਤੇ ਸੀਗਾ। ਇਸ ਵਿਦ ਗੁਰ ਨੰਦਨ ਲੜਿਓ, ਇਸ ਤਰੀਕੇ ਗੁਰੂ ਦਾ ਸਪੁੱਤਰ ਵੱਡਾ ਸਪੁੱਤਰ ਸਾਹਿਬਜ਼ਾਦੇ ਅਜੀਤ ਸਿੰਘ ਲੜਿਆ। ਅਜੀਤ ਸਿੰਘ ਨਾਮ ਸੁਜਨ ਜਗਤ ਮੈਂ ਪ੍ਰਗਟ ਤਾਂ ਪੁੰਨ ਪਹੁੰਚੇ ਗੁਰ ਧਾਮ। ਦਸਮ ਪਿਤਾ ਨੇ ਜਦੋਂ ਸਾਹਿਬਜ਼ਾਦੇ ਅਜੀਤ ਸਿੰਘ ਰਣ ਦੇ ਵਿੱਚ ਲੜਨ ਗਏ ਸੀ ਤੇ ਪਾਤਸ਼ਾਹ ਜੀ ਨੇ ਕਿਹਾ ਸ਼ਾਬਾਸ਼ ਪਿਸਰ। ਪਿਸਰ ਕਹਿੰਦੇ ਬੱਚੇ ਨੂੰ, ਮੇਰੇ ਪੁੱਤ ਨੂੰ, ਸ਼ਾਬਾਸ਼ ਪਿਸਰ ਖੂਬ ਦੇ ਲੇਰੀ ਸੇ ਲੜੇ ਹੋ, ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਵੀਰ ਰਸ ਦੇ ਸ਼ਬਦ ਉਸ ਵੇਲੇ ਅੰਦਰ ਸਿੰਘਾਂ ਗਾਉਂਦੇ ਨੇ, ਇਸ ਤਰ੍ਹਾਂ ਦੇ ਸ਼ਬਦ ਗਾਉਂਦੇ ਹੋਣਗੇ ਕਿ ਅਸ ਕਿਰਪਾਨ ਖੰਡੋ ਖੜਕ ਤੁਪਕ ਤਵਰ ਅਰਤੀਰ, ਸਹਿਬ ਸਰੋਹੀ ਸਹਿਥੀ ਇਹ ਹਮਾਰੇ ਪੀਰ, ਤੀਰ ਤੂੰ ਹੀ ਸਹਿਥੀ ਤੂੰ ਹੀ ਤਵਰ ਤਰਵਾਰ, ਨਾਮ ਤਿਉਹਾਰੋ ਜੋ ਜਪੈ ਪਏ ਸਿੰਧ ਭਵ ਪਾਰ, ਕਾ ਤੂੰ ਹੀ ਕਾਲੀ ਤੂੰ ਹੀ ਤੇਗ ਅਰਤੀਰ, ਤੂੰ ਹੀ ਨਿਸ਼ਾਨੀ ਜੀਤ ਕੀ ਆਜ ਤੂੰ ਹੀ ਜਗ ਵੀਰ। ਸਾਹਿਬਜ਼ਾਦਾ ਅਜੀਤ ਸਿੰਘ ਉਸ ਵੇਲੇ ਸ਼ਹੀਦ ਹੋ ਗਏ ਨੇ ਤੇ ਸਾਹਿਬਜ਼ਾਦਾ ਜੁਝਾਰ ਸਿੰਘ ਬੜੇ ਇਮੋਸ਼ਨਲੀ ਹੋ ਕੇ ਆਪਣੇ ਗੁਰਪਿਤਾ ਜੀ ਨੂੰ ਕਹਿੰਦੇ ਨੇ ਕਿ ਭਾਈ ਸੇ ਵਿਛੜ ਕਰ ਹਮੇ ਜੀਣਾ ਨਹੀਂ ਆਤਾ, ਹੁਣ ਮੈਂ ਜਿਉਣਾ ਨਹੀਂ ਚਾਹੁੰਦਾ, ਮੇਰਾ ਵੱਡਾ ਭਰਾ ਸ਼ਹੀਦ ਹੋ ਗਏ ਨੇ, ਸੋਨਾ ਨਹੀਂ ਖਾਣਾ ਨਹੀਂ ਪੀਣਾ ਨਹੀਂ ਭਾਤਾ, ਨਾ ਮੈਂ ਸੌਂ ਸਕਦਾ ਇਹਨਾਂ ਦੀ ਸ਼ਹੀਦੀ ਵੇਖ ਕੇ, ਨਾ ਮੈਂ ਕੁਛ ਖਾ ਹੀ ਸਕਦਾ, ਨਾ ਮੈਂ ਪੀਣਾ ਕੁਛ, ਮੈਨੂੰ ਇਜਾਜ਼ਤ ਦਿਓ ਕਿ ਮੈਂ ਵੀ ਜਾ ਕੇ ਰਣ ਮੈਦਾਨੇ ਜੰਗ ਦੇ ਵਿੱਚ ਸ਼ਹੀਦ ਹੋ ਸਕਾਂ। ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਲਾਡਲੇ ਪੁੱਤੇ ਨੂੰ ਕਹਿੰਦੇ ਨੇ ਕਿ ਤੁਸੀਂ ਪਹਿਲਾਂ ਸਾਹਿਬਜ਼ਾਦੇ ਅਜੀਤ ਸਿੰਘ ਦੇ ਕੋਲ ਬੜੀ ਐਕਸਪੀਰੀਅੰਸ ਹੈਗੀ ਨੇ, ਤੁਹਾਡੇ ਕੋਲ ਇੰਨੀ ਜ਼ਿਆਦਾ ਐਕਸਪੀਰੀਅੰਸ ਨਹੀਂ ਗੀ, ਤੁਸੀਂ ਜਾ ਕੇ ਰਣਤੱਤੇ ਦੇ ਵਿੱਚ ਜੂਝੋਂਗੇ। ਅਤੇ ਸਾਹਿਬਜ਼ਾਦੇ ਜੁਝਾਰ ਸਿੰਘ ਕਹਿੰਦੇ ਨੇ ਕਿ ਜੇ ਮੇਰੇ ਕੋਲੋਂ ਜੂਝਣ ਨਹੀਂ ਜਾਂਦਾ ਤਾਂ ਮੇਰੇ ਕੋਲ ਸ਼ਹਾਦਤ ਪਾਓ ਜਾ। ਲਓ ਆਓ ਤਨ ਪਾਕ, ਆਓ ਮੇਰੇ ਪਿਆਰੇ ਬੇਟੇ, ਇਹ ਹਥਿਆਰ ਸਜਾ ਦੇ ਮੈਨੂੰ, ਤੁਹਾਨੂੰ ਹਥਿਆਰਾਂ ਦੇ ਨਾਲ ਸ਼ਸਤਰ ਨਾਲ ਸਜਾਉਣ ਦਿਓ, ਛੋਟੀ ਸੀ ਕੰਮਾਂ ਨੰਨੀ ਸੀ ਤਲਵਾਰ ਸਜਾ ਦੇ, ਹਮ ਦੇਤੇ ਹੈ ਖੰਜਰ ਉਸੇ ਸ਼ਮਸ਼ੀਰ ਸਮਝਣਾ, ਮੈਂ ਤੁਹਾਨੂੰ ਆਪਣਾ ਖੰਜਰ ਦੇ ਦੇਣਾ, ਨੇਜੇ ਕੀ ਜਗ੍ਹਾ ਦਾਦਾ ਕਾ ਤੁਮ ਤੀਰ ਸਮਝਣਾ, ਜਿਤਨੇ ਮਰੇ ਇਸ ਸੇ ਉਸੇ ਬੇਪੀਰ ਸਮਝਣਾ, ਜ਼ਖਮ ਆਏ ਤੂੰ ਹੋਣਾ ਨਹੀਂ ਦਿਲਗੀਰ ਸਮਝਣਾ, ਆਪਣਾ ਦਿਲ ਜਿਤਾ ਲੈ ਤਕੜਾ ਬਣਾ ਲਿਆ ਆਪਣਾ ਦਿਲ, ਜਬ ਤੀਰ ਕਲੇਜੇ ਮੈਂ ਲੱਗੇ ਸੀ ਨਹੀਂ ਕਰਨਾ, ਆਪਣੇ ਦਾਦੇ ਜੀ ਦੇ ਵਾਂਗੂ ਗੁਰੂ ਤੇਗ ਬਹਾਦਰ ਜੀ ਦੇ ਵਾਂਗੂ ਜਦੋਂ ਕਲੇਜੇ ਦੇ ਵਿੱਚ ਜਦੋਂ ਆਪਣਾ ਠੀਕਰਾ ਭੰਨ ਹੋ ਚੱਲਿਆ ਤੇ ਸੀ ਨਹੀਂ ਕਰਨਾ, ਉਂਫ ਉਂਫ ਵੀ ਨਹੀਂ ਕਰਨਾ, ਉਂਫ ਮੂੰਹ ਸੇ ਮੇਰੀ ਜਾਨ ਕਭੀ ਵੀ ਨਹੀਂ ਕਰਨਾ, ਲੋ ਜਾਓ ਸਿਧਾਰੋ ਤੁਮੇ ਕਰਤਾਰ ਕੋ ਸੌਂਪਾ, ਜਾਓ ਮੇਰੇ ਬੇਟੇ ਮੈਂ ਤੁਹਾਨੂੰ ਕਰਤਾਰ ਨੂੰ ਸੌਂਪ ਦਿੰਦਾ, ਮਰ ਜਾਓ ਜਾਂ ਮਾਰੋ ਤੁਮੇ ਕਰਤਾਰ ਕੋ ਸੌਂਪਾ, ਰੱਬ ਕੋ ਨਾ ਵਿਸਾਰੋ ਤੁਮੇ ਕਰਤਾਰ ਕੋ ਸੌਂਪਾ, ਬੇਟਾ ਹੁਣ ਤੁਮ ਹੀ ਪੰਥ ਕੇ ਬੇੜੇ ਕੇ ਖਵਈਆ, ਤੁਸੀਂ ਇਸ ਪੰਥ ਦਾ ਬੇੜਾ ਹੋਵੋਗੇ, ਸਰ ਪੇਟ ਕਰੋ ਤਾਂ ਕਿ ਧਰਮ ਕੀ ਚੱਲੇ ਨਹੀਂ ਆ, ਜਦੋਂ ਤੁਸੀਂ ਆਪਣਾ ਸਿਰ ਪੇਟ ਕਰੋਗੇ ਤਾਂ ਹੀ ਇਹ ਪੰਥ ਅੱਗੇ ਚੱਲੇਗਾ, ਖਾਸ਼ ਹੈ ਤੁਮੇ ਤੇਗ ਚਲਾਤੇ ਹੋਏ ਦੇਖੇ, ਅਤੇ ਖਿਆਲ ਕਰਿਓ ਕੋਈ ਵੀ ਇਸ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਤੋਂ ਪਹਿਲਾਂ ਕੋਈ ਪੀਰ ਪੈਗੰਬਰ ਇਸ ਤਰ੍ਹਾਂ ਨਹੀਂ ਹੋਇਆ ਕਿ ਜਿਹੜਾ ਆਪਣਾ ਬੇਟੇ ਆਪਣੇ ਪੁੱਤਰ ਅਕਾਲ ਪੁਰਖ ਤੇ ਆਪਣੇ ਪੰਥ ਦੇ ਵਿੱਚ ਭੇਟ ਕਰ ਸਕਿਆ। ਆਪਾਂ ਪੜ੍ਹਦੇ ਨੇ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਪੁੱਤਰ ਵਾਰ ਕੇ ਇਸ ਕੌਮ ਦੇ ਵਿੱਚ ਕੌਮ ਦੇ ਵਿੱਚ ਪਾ ਦਿੱਤਾ, ਖਾਸ਼ ਹੈ ਤੁਮੇ ਤੇਗ ਚਲਾਤੇ ਹੋਏ ਦੇਖੇ, ਹਮ ਆਂਖ ਸੇ ਬਰਸ਼ੀ ਤੁਮੇ ਖਾਤੇ ਹੋਏ ਦੇਖੇ, ਤੁਮਕੋ ਭੀ ਇਸੇ ਰਾਹ ਮੈਂ ਕੁਰਬਾਨ ਕਰੇਂਗੇ, ਸਦ ਸ਼ੁਕਰ ਹੈ ਹਮ ਭੀ ਕਭੀ ਖੰਜਰ ਸੇ ਮਰ ਗਏ। ਫਿਰ ਚੜ੍ਹ ਪਿਆ ਪੁੱਤ ਦਸ਼ਮੇਸ਼ ਦਾ, ਛੋਟੀ ਉਮਰ ਤੇ ਹਬ ਵੀ ਨੁਹਾਰ, ਬੜੇ ਸੋਹਣੇ ਲੱਗਦੇ ਸੀਗੇ ਸਾਹਿਬਜ਼ਾਦਾ ਜੁਝਾਰ ਸਿੰਘ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਉਹਨੂੰ ਭੇਜਿਆ।
ਇਹਨੂੰ ਨਿਕਲਿਆ ਘੜੀ ਚੋਂ ਸੂਰਮਾ ਆਇਆ ਚੰਦ ਬਦਲਾਂ ਚੋਂ ਬਹਾਰ ਜਿੱਦਾਂ ਇਸ ਤਰ੍ਹਾਂ ਮੈਦਾਨੀ ਜੰਗ ਦੇ ਵਿੱਚ ਜਾ ਕੇ ਚੱਲਿਆ ਜਿਸ ਤਰ੍ਹਾਂ ਚੰਦ ਬਦਲਾਂ ਚੋਂ ਨਿਕਲਦਾ ਹੈ ਉਹਨੇ ਆਉਂਦਿਆਂ ਕਿਹਾਂ ਦੀ ਘੜੀ ਲਾਲਤੀ ਲੱਗੇ ਹੁਣ ਸੀਨੀਆਂ ਚੋਂ ਪਾਰ ਸਾਹਿਬਜ਼ਾਦਾ ਜੁਝਾਰ ਸਿੰਘ ਆਪਣਾ ਭੱਥਾ ਖਾਲੀ ਕਰ ਦਿੰਦੇ ਨੇ ਇੰਨੇ ਤੀਰ ਚਲਾਏ ਨੇ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਆਪਣੇ ਵੱਡੇ ਭਰਾ ਨੂੰ ਲੜੇ ਨੇ ਵੈਰੀਆਂ ਨੂੰ ਡੰਗ ਦੇ ਸਿਰ ਕੜਵੇ ਮਾਰਨ ਸਰਦਾਰ ਪੱਥਾ ਖਾਲੀ ਉੱਧਰ ਹੋ ਗਿਆ ਜਵਾਨ ਦਾ ਉੱਧਰ ਜ਼ਾਲਮਾਂ ਦੇ ਲੱਥ ਪਏ ਸਥਾਰ ਆਪਣਾ ਪੱਥਾ ਖਾਲੀ ਕਰ ਦਿੱਤਾ ਸਾਹਿਬਜ਼ਾਦਾ ਜੁਝਾਰ ਸਿੰਘ ਅਤੇ ਇੰਨੇ ਜਾਏ ਵੈਰੀਆਂ ਨੂੰ ਆਪਣੇ ਖੰਜਰ ਦੇ ਨਾਲ ਤਲਵਾਰ ਨੇ ਮਾਰ ਦਿੱਤਾ ਅਤੇ ਬੜਾ ਪਹਾੜ ਲੋਥਾਂ ਦੇ ਨਾਲ ਪਹਾੜ ਬਣਿਆ ਇੰਨੇ ਜਾਏ ਡੈਡ ਬਾਡੀਜ਼ ਹੋ ਗਏ ਨੇ ਅੰਤ ਸੈਂਕੜੇ ਸੰਜੋਈ ਮੱਤੇ ਵੜ ਵੀ ਸੈਂਕੜੇ ਵੈਰੀਆਂ ਨੂੰ ਮਾਰ ਦਿੱਤਾ ਉਹਨਾਂ ਦੇ ਸੰਜੋਹ ਪਾੜ ਦਿੱਤਾ ਉਹਨਾਂ ਦਾ ਜਿਹੜਾ ਆਰਮਰ ਪਾੜ ਦਿੱਤਾ ਸਾਹਿਬਜ਼ਾਦਾ ਜੁਝਾਰ ਸਿੰਘ ਨੇ ਅੱਧ ਵਿੱਚੋਂ ਟੁੱਟ ਗਈ ਤਲਵਾਰ ਅਤੇ ਅੰਤ ਦੇ ਵਿੱਚ ਉਹਨਾਂ ਦੇ ਜਿਹੜਾ ਤਲਵਾਰ ਇੱਕ ਮੁਗਲ ਫੌਜ ਦਾ ਸੰਜੋਹ ਦੇ ਵਿੱਚ ਟੁੱਟ ਗਿਆ ਅਤੇ ਅੱਧ ਹੋ ਗਿਆ ਖਾਲੀ ਹੱਥ ਅਭਿਮਨੂ ਵੰਗੂ ਸੂਰਮਾ ਹੁਣ ਖਾਲੀ ਹੱਥ ਹੋ ਗਿਆ ਇਹ ਸੂਰਮਾ ਗਿਆ ਘੇਰਿਆ ਦਰਾਂ ਦੇ ਵਿਚਕਾਰ ਫਿਰ ਵੀ ਭੱਜਦਾ ਗਿਆ ਮੈਦਾਨੀ ਜੰਗ ਦੇ ਵਿੱਚ ਘੇਰੇ ਦੇ ਵਿੱਚ ਪਿੱਠ ਨੇ ਦਿਖਾ ਲਿਆ ਆਪਣਾ ਗੁਰੂ ਪਿਤਾ ਦਾ ਹੁਕਮ ਮੰਨਿਆ ਖਾਲਸਾ ਸੋਚ ਜੋ ਸਨ ਮੁਗਲ ਦੇ ਟੋਟੇ ਹੋਏ ਕੇ ਸਰੀਰ ਭੋਏ ਡਿੱਗਿਆ ਸਾਹਿਬਜ਼ਾਦਾ ਜੁਝਾਰ ਸਿੰਘ ਜਾ ਕੇ ਸਾਹਿਬਜ਼ਾਦਾ ਅਜੀਤ ਸਿੰਘ ਦੇ ਕੋਲ ਭੱਜ ਗਏ ਅਤੇ ਉਹਨਾਂ ਦਾ ਸਰੀਰ ਟੋਟੇ ਟੋਟੇ ਹੋ ਗਏ ਪਹੁੰਚੇ ਰੂਹ ਸੱਚਖੰਡ ਦਰਬਾਰ ਤਾਂ ਉਹਨਾਂ ਦਾ ਰੂਹ ਸੱਚਖੰਡ ਵਿੱਚ ਚਲੇ ਗਿਆ ਸਾਹਿਬ ਹੁਣ ਪੰਜ ਪਿਆਰੇ ਇਕੱਠੇ ਹੋ ਗਏ ਨੇ ਅਤੇ ਹੁਣ ਰਾਤ ਦਾ ਸਮਾਂ ਹੋ ਗਿਆ ਸਾਰਾ ਦਿਨ ਲੜਦੇ ਲੜਦੇ ਸ਼ਹੀਦੀਆਂ ਪਾਉਂਦੇ ਨੇ ਕਿੰਨੇ ਵੈਰੀਆਂ ਨੂੰ ਮਾਰਦੇ ਸੀਗੇ ਸਾਰਾ ਦਿਨ ਲੰਘਿਆ ਹੁਣ ਰਾਤ ਹੋ ਗਈ ਅਤੇ ਪੰਜ ਪਿਆਰੇ ਪੰਜ ਸਿੰਘ ਇਕੱਠੇ ਹੋ ਗਏ ਨੇ ਉਸ ਵੇਲੇ ਦਇਆ ਸਿੰਘ ਧਰਮ ਸਿੰਘ ਮਾਨ ਸਿੰਘ ਸੰਤ ਸਿੰਘ ਅਤੇ ਸੰਗਤ ਸਿੰਘ ਸੀਗੇ ਅਤੇ ਦਇਆ ਸਿੰਘ ਜਿਹੜਾ ਪਿਆਰਾ ਦਇਆ ਸਿੰਘ ਜਿਹੜਾ ਸਭ ਤੋਂ ਪਹਿਲਾਂ ਆਪਣਾ ਸੀਸ ਦਿੱਤਾ ਉਸ ਅੰਮ੍ਰਿਤ ਜਿਹੜਾ ਸਭ ਪਹਿਲਾਂ ਅੰਮ੍ਰਿਤ ਸੰਚਾਰ ਸੀਗਾ ਉਹ ਪਿਆਰਾ ਦਇਆ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕੀਤੀ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਤੁਸੀਂ ਕਿਰਪਾ ਕਰਕੇ ਇਸ ਗੜੀ ਨੂੰ ਛੱਡ ਦਿਓ ਅਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਖਦੇ ਨੇ ਵੀ ਮੈਂ ਕਿੱਦਾਂ ਗੜੀ ਛੱਡ ਸਕਦਾ ਲੋਕਾਂ ਨੇ ਕਹਿਣਾ ਹੈ ਵੀ ਇਹ ਕਮਾਲੇ ਕਰ ਮਾਤ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਸਿੱਖਾਂ ਨੂੰ ਲੜਾ ਦਿੱਤਾ ਮਰਵਾ ਦਿੱਤਾ ਅਤੇ ਆਪ ਸਹੀ ਸਲਾਮਤ ਨਿਕਲ ਗਿਆ ਮੈਂ ਕਿੱਦਾਂ ਨਿਕਲ ਸਕਦਾ ਗੱਡੀ 'ਚੋਂ ਅਤੇ ਸਾਹਿਬਜ਼ਾਦਾ ਅਤੇ ਪਿਆਰਾ ਦਇਆ ਸਿੰਘ ਜੀ ਕਹਿੰਦੇ ਨੇ ਕਿ ਬੋਲੇ ਦਇਆ ਸਿੰਘ ਕਿਰਪਾ ਕਰਕੇ ਤੁਸੀਂ ਗੜੀ ਛੱਡ ਦਿਓ ਅਖੀਰ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਨੇ ਹੁਕਮ ਮੰਨ ਲਈ ਹੈ ਅਤੇ ਜਦੋਂ ਗੜੀ 'ਚੋਂ ਨਿਕਲੇ ਆ ਨਰ ਸਿੰਘ ਵਜਾਇਆ ਬਹੁਤ ਉੱਚੀ ਨਰ ਸਿੰਘ ਵਜਾਇਆ ਅਤੇ ਖਲੋ ਕੇ ਤਿੰਨ ਤਾੜੀਆਂ ਮਾਰੀਆਂ ਤਾਂ ਆਪਾਂ ਸੋਚਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਕਿੱਦਾਂ ਇਸ ਖਲੋ ਸਕਦੇ ਨੇ ਵੀ ਰਾਤ ਦੇ ਵੇਲਾ ਆਇਆ ਨਜ਼ਰ ਨਹੀਂ ਸੀ ਆਉਂਦਾ ਵੀ ਕੌਣ ਨਿਕਲਿਆ ਕੌਣ ਕੌਣ ਹੈ ਅਤੇ ਨਿਕਲਣ ਤੋਂ ਪਹਿਲਾਂ ਭਾਈ ਸੰਗਤ ਸਿੰਘ ਜੀ ਨੂੰ ਆਪਣਾ ਪੁਸ਼ਾਕ ਬਖਸ਼ਿਆ ਸੀਗਾ ਆਪਣੀਆਂ ਜੁੱਤੀਆਂ ਵੀ ਦੇ ਦਿੱਤੀਆਂ ਭਾਈ ਸੰਗਤ ਸਿੰਘ ਜੀ ਨੂੰ ਅਤੇ ਆਪਣੇ ਤੀਰ ਕਮਾਨ ਵੀ ਬਖਸ਼ਿਆ ਭਾਈ ਸੰਗਤ ਸਿੰਘ ਨੂੰ ਅਤੇ ਕਹਿੰਦੇ ਨੇ ਜਿਹੜੇ ਤੀਰ ਰਹਿੰਦੇ ਨੇ ਬਚਦੇ ਨੇ ਬਚ ਗਏ ਨੇ ਤੁਸੀਂ ਉਹ ਤੀਰ ਚਲਾਉਣੇ ਨੇ ਅਤੇ ਉਹ ਸਾਹਿਬ ਕਮਾਲੇ ਦੇ ਤੀਰਾਂ ਦੇ ਵਿੱਚ ਕਿੰਨਾ ਕਰਾਮਾਤ ਸੀਗੀ ਕਿ ਇੱਕ ਤੀਰ ਚਲਾਉਣ ਦੇ ਨਾਲ ਕਈ ਦੁਸ਼ਮਣ ਦੇ ਛਾਤੀ ਵਿੱਚ ਪਾਰ ਹੋ ਜਾਂਦਾ ਸੀਗਾ ਉੱਤੇ ਭਾਈ ਦਇਆ ਸਿੰਘ ਜੀ ਸੀਗੇ ਅਤੇ ਭਾਈ ਸੰਤ ਸਿੰਘ ਜੀ ਸੀਗੇ ਅਤੇ ਭਾਈ ਸੰਗਤ ਸਿੰਘ ਜੀ ਦੇ ਅਤੇ ਸ਼ਾਇਦ ਭਾਈ ਪੰਜ ਦਸ ਹੋਰ ਸਿੰਘਾਉਣਗੇ ਸੀਗੇ ਅਤੇ ਉੱਪਰ ਗੜੀ ਦੇ ਵਿੱਚ ਨਰਾਤੇ ਦਾ ਸਮਾਂ ਉੱਤੇ ਨਗਾਰਾ ਵਜਾਉਂਦੇ ਸੀਗੇ ਅਤੇ ਉੱਤੇ ਨਰਸਿੰਘਾਂ ਦੀ ਆਵਾਜ਼ ਹੁੰਦੀ ਸੀਗੀ ਅਤੇ ਦੁਸ਼ਮਣ ਨੂੰ ਪਤਾ ਲੱਗ ਗਿਆ ਵੀ ਕੁਛ ਹੋ ਰਹੀ ਆ ਉਹ ਕਿਲੇ ਵੱਲ ਭੱਜ ਗਏ ਅਤੇ ਕਿਲੇ ਦੇ ਕੋਲ ਜਦੋਂ ਚੱਲ ਗਏ ਕਿਲੇ ਉੱਪਰ ਚੜ੍ਹਨ ਦੀ ਕੋਸ਼ਿਸ਼ ਕਰਦੇ ਰਹੇ ਜਿਉਂ ਜਿਉਂ ਕਿਲੇ ਚੜ੍ਹਦੇ ਰਹੇ ਤਿਉਂ ਤਿਉਂ ਸਿੰਘ ਉਹਨਾਂ ਨੂੰ ਤੀਰਾਂ ਦੇ ਨਾਲ ਮਾਰਦੇ ਰਹੇ ਅਤੇ ਡਿੱਗਦੇ ਰਹੇ ਅਤੇ ਕਿਸੇ ਨੂੰ ਪਤਾ ਨਾ ਲੱਗੇ ਅਖੀਰ ਭਾਈ ਸੰਗਤ ਸਿੰਘ ਨੂੰ
ਸਾਰੇ ਸਿਮਰਨ ਮਾਰਿਆ, ਸ਼ਹੀਦ ਕਰ ਦਿੱਤਾ ਦੁਸ਼ਮਣ ਨੇ, ਅੰਦਰ ਵੜ ਗਏ ਤੇ ਉਹਨਾਂ ਨੂੰ ਪਤਾ ਲੱਗਿਆ ਵੀ ਗੁਰੂ ਗੋਬਿੰਦ ਸਿੰਘ ਨਿਕਲ ਗਏ। ਗੁਰੂ ਗੋਬਿੰਦ ਸਿੰਘ ਸਾਨੂੰ ਬਾਅਦ ਵਿੱਚ ਪਤਾ ਲੱਗਿਆ ਇਹ ਘਟਨਾ ਤੋਂ ਬਾਅਦ ਕਿ ਸਾਹਿਬ ਕਮਾਲ ਗੁਲਾਬੇ ਦਾ ਬਾਗ ਮਾਸ਼ੀ ਵਾੜੇ ਦੇ ਵਿੱਚ ਪਹੁੰਚ ਕੇ ਇੱਧਰੋਂ ਦੋ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ ਨੇ ਅਤੇ ਨਿਕਲਣ ਤੋਂ ਪਹਿਲਾਂ ਭਾਈ ਦਇਆ ਸਿੰਘ ਜੀ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਬੇਨਤੀ ਕਰਦੇ ਨੇ, ਕਹਿੰਦੇ ਨੇ ਕਿ ਬੋਲੇ ਦਇਆ ਸਿੰਘ ਲਾਸ਼ ਤੱਕ ਕੇ ਮਸੂਮ ਦੀ, ਆਪਣੇ ਪੁੱਤਰਾਂ ਦਾ ਲਾਸ਼ ਤੱਕੋ। ਜ਼ਿੰਦਗੀ ਦੇ ਦਾਤਿਆਂ ਚ ਟੇੜੇ ਬਾਝਾਂ ਵਾਲਿਆ, ਬੜੇ ਹੀ ਪਿਆਰ ਨਾਲ ਪੁੱਤਾਂ ਨੂੰ ਤੂੰ ਪਾਲਿਆ, ਸਹਿਕਦਾ ਜੁਝਾਰ ਦੇਖ ਪੈਰ ਖਿਸਕਾ ਲਿਆ, ਜਾਂਦੀ ਵਾਰ ਚੁੱਕ ਕੇ ਕਲੇਜੀ ਕਿਉਂ ਨਾ ਲਾ ਲਿਆ, ਤੁਸੀਂ ਕਿਉਂ ਨੇ ਆਪਣੇ ਕਲੇਜੇ ਦੇ ਨਾਲ ਲਾਉਂਦੇ। ਲਗਾ ਹੋਇਓ ਪਾਤਸ਼ਾਹ ਪਿੱਛੇ ਕਿਹੜੀ ਗੱਲ ਦੇ, ਪੁੱਤਰਾਂ ਦੀ ਪੀੜ ਤਾਂ ਪਖੇਰੂ ਵੀ ਨਾ ਝੱਲ ਦੇ। ਪੰਛੀਆਂ ਵੀ ਆਪਣੇ ਪੁੱਤਰਾਂ ਦਾ ਦਰਦ ਵੀ ਨੇ ਸਹਿ ਸਕਦੇ ਨੇ, ਤੁਸੀਂ ਕਿੱਦਾਂ ਸਹਿ ਲਈਏ ਆਪਣੇ ਪੁੱਤਰਾਂ ਦਾ ਦਰਦ। ਜੀ ਚਾਹੁੰਦਾ ਇੱਥੇ ਕੁਝ ਪਿਆਰ ਜਿੱਤਾ ਲੈਂਦਿਆਂ, ਨਿਭਈ ਦੀ ਅਖੀਰ ਜਿਹੜੀ ਰਸਮ ਨੂੰ ਨਿਭਾ ਦਿਆਂ, ਪੱਗ ਲਾ ਕੇ ਸੀਸ ਦੀ ਮੈਂ ਟੁੱਟ ਕੇ ਬਣਾ ਦਿਆਂ, ਅੱਧੀ ਅੱਧੀ ਦੋਹਾਂ ਦੇ ਸਰੀਰਾਂ ਉੱਤੇ ਪਾ ਦਿਆਂ, ਤੁਸੀਂ ਮੈਨੂੰ ਹੁਕਮ ਦੇ ਦਿਓ ਤਾਂ ਮੈਂ ਆਪਣਾ ਦੁਮਾਲਾ ਆਪਣਾ ਦਸਤਾਰ ਦੇ ਵਿੱਚੋਂ ਜਿਹੜਾ ਕੱਪੜਾ ਹੈਗਾ ਬਚਦਾ ਆ ਮੈਂ ਉਹਨਾਂ ਦੇ ਲਾਲਾਂ ਦੇ ਉੱਤੇ ਪਾ ਦੂੰਗਾ। ਖਫਣੋ ਬਗੈਰ ਦੱਸ ਪੁੱਤ ਕੀ ਦੀ ਗੇ ਨੇ, ਬੋਲੇ ਦਸ਼ਮੇਸ਼ ਜ਼ਰਾ ਅੱਗੋਂ ਦਾ ਲਤਾਰ ਕੇ। ਲੈਣਾ ਕੀ ਤੂੰ ਸਿੰਘਾ ਇਹਨਾਂ ਪੁੱਤਾਂ ਨੂੰ ਪਿਆਰ ਕੇ, ਦੇਖਾਂ ਮੈਦਾਨ ਵਿੱਚ ਜ਼ਰਾ ਨਿਗਾਹ ਮਾਰ ਕੇ, ਸਿੰਘ ਵੀ ਸ਼ਹੀਦ ਕਹਿੰਦੇ ਉਹ ਜਾਣਾ ਵਾਰ ਕੇ, ਖਾਸ ਨੂੰ ਛੱਡ ਪਿਆਰ ਪੁੱਤਾਂ ਨੂੰ ਦਾ ਜਿਤਾ ਦਿਆਂ। ਵੇ ਸਿੰਘਾਂ ਇਹਨੇ ਜਿਹੜੇ ਮੇਰੇ ਭਾਈ ਨੇ, ਮੇਰੇ ਭਰਾ ਨੇ, ਮੇਰੇ ਪੁੱਤ ਨੇ, ਕਿੰਨੇ ਮੇਰੇ ਨਾਲ ਦੁੱਖ ਸੁੱਖ ਦੇ ਵੇਲੇ ਰਹੇ ਨੇ, ਕਿੰਨੇ ਸ਼ਹੀਦ ਹੋ ਚੁੱਕੇ ਨੇ, ਉਹ ਮੇਰੇ ਪੁੱਤਰਾਂ ਤੋਂ ਵੱਖਰੇ ਨੇਗੇ ਜਿਹੜੇ ਸਿੰਘ ਸ਼ਹੀਦੀਆਂ ਪਾ ਗਈਆਂ ਪਾ ਦਿੱਤੀਆਂ, ਜਿਹਨਾਂ ਨੇ ਅੰਮ੍ਰਿਤ ਛਕਿਆ ਉਹ ਮੇਰੇ ਪੁੱਤਰਾਂ ਤੋਂ ਵੱਖਰੇ ਨੇਗੇ। ਦਇਆ ਸਿੰਘਾ ਸਿੱਖੀ ਚ ਵਿਖੇਵਾ ਕਿਵੇਂ ਪਾ ਦਿਆ, ਔਖ ਸੁੱਖ ਵੇਲੇ ਮੇਰੇ ਸਿੰਘ ਭਾਈ ਵਾਲ ਨੇ, ਵੇਖ ਖਾਂ ਮੈਦਾਨ ਵਿੱਚ ਪਏ ਕਿਹੜੇ ਹਾਲ ਨੇ। ਦੇਖੋ ਮੈਦਾਨੀ ਜੰਗ ਦੇ ਵਿੱਚ ਮੇਰੇ ਸਿੰਘਾਂ ਦਾ ਹਾਲ ਕਿਹੋ ਜਿਹਾ ਹੋ ਗਿਆ। ਲਾਲੋ ਤੋਂ ਪਿਆਰੇ ਇਹ ਵੀ ਮਾਪਿਆਂ ਦੇ ਲਾਲ ਨੇ, ਬਿਨਾਂ ਤਨਖਾਹ ਜਿਹੜੇ ਰਹੇ ਮੇਰੇ ਨਾਲ ਨੇ, ਬਿਨਾਂ ਤਨਖਾਹ ਦੇ ਨਾਲ ਸਿਰਫ ਪਿਆਰ ਕਰਕੇ ਮੇਰੇ ਨਾਲ ਰਹੇ ਨੇ। ਜਦੋਂ ਤੱਕ ਇਹਨਾਂ ਦਾ ਹਿਸਾਬ ਨਹੀਂ ਮੁੱਕਦਾ, ਜੀਤ ਤੇ ਜੁਝਾਰ ਦੀ ਮੈਂ ਲਾਸ਼ ਨਹੀਂ ਹੁਣ ਚੁੱਕਦਾ। ਦਇਆ ਸਿੰਘਾ ਮੋਹ ਵਾਲੇ ਤਿੰਨ ਕੇ ਤਰੋੜ ਦੇ, ਛੋੜ ਦੇ ਜੁਝਾਰ ਦਾ ਖਿਆਲ ਇੱਥੋਂ ਛੋੜ ਦੇ, ਦੇਸ਼ ਦੇ ਸ਼ਹੀਦ ਨੇ ਉਹ ਕਫਣਾਂ ਨੂੰ ਲੋੜ ਦੇ, ਇਹਦਾ ਦੀ ਹੀ ਦੁਮਾਲਾ ਇਹਦੇ ਮੂੰਹ ਉੱਤੇ ਮੋੜ ਦੇ। ਤੁਸੀਂ ਇਹਦਾ ਦੁਮਾਲਾ ਜੇ ਚਾਹੁੰਦੇ ਤਾਂ ਤੁਸੀਂ ਅਜੀਤ ਸਿੰਘ ਦੇ ਜੁਝਾਰ ਸਿੰਘ ਦਾ ਦੁਮਾਲਾ ਇਹਨਾਂ ਦੇ ਮੂੰਹ ਉੱਤੇ ਪਾ ਦਿਓ। ਤਾਂ ਇੱਥੇ ਇਹ ਪੂਰਾ ਘਟਨਾ ਵਾਪਰਦਾ ਪਿਆ ਹੈ ਅਤੇ ਇੱਕ ਪਾਸੇ 6 ਘੰਟੇ ਦਾ ਵਾਕ ਆ, 6 ਘੰਟੇ ਦੀ ਦੂਰੀ ਆ, ਥੋੜ੍ਹੀ ਦੂਰੀ ਬਾ ਸਰਹੰਦ ਦੇ ਵਿੱਚ ਫਤਿਹਗੜ੍ਹ ਸਾਹਿਬ ਵੇਖੇ, ਛੋਟੇ ਲਾਡਲੇ ਮੁੰਡੇ ਤੋਂ ਜਾਣਾ ਆ, ਲਾਡਲੇ ਆ ਸਾਹਿਬਜ਼ਾਦਾ ਅਜੀਤ ਫਤਿਹ ਸਿੰਘ ਜੀ ਅਤੇ ਜ਼ੋਰਾਵਰ ਸਿੰਘ ਜੀ ਨੂੰ ਮੋਰਿੰਡੇ ਜੇਲ੍ਹ ਦੇ ਵਿੱਚ ਹੱਥ ਘੜੀਆਂ ਪਾ ਦਿੱਤੀਆਂ ਅਤੇ ਲੱਤਾਂ ਵੀ ਬੰਨੀਆਂ ਅਤੇ ਅਨੇਕ ਤਸੀਹਾਂ ਦੇਣ ਤੋਂ ਬਾਅਦ ਉਹ ਹੁਣ ਮੋਰਿੰਡੇ ਦੀ ਜੇਲ੍ਹ 'ਚੋਂ ਨਿਕਲਣ ਲੱਗੇ ਆ। ਅਤੇ ਜਿਹੜਾ ਕੱਲ੍ਹ ਦਾ ਜਿਹੜਾ ਘਟਨਾ ਆਪਾਂ ਇਕੱਠੇ ਸੁਣਾਂਗੇ ਅਤੇ ਸਾਂਝੀ ਕਰਾਂਗੇ, ਇੱਕ ਪਾਸੇ ਹੁਣ ਹੋ ਚੁੱਕੇ ਗੁਰੂ ਗੋਬਿੰਦ ਸਿੰਘ ਜੀ ਮਾਸ਼ੀ ਵਾਲੇ ਚੱਲ ਗਏ ਅਤੇ ਇੱਥੇ ਦੋ ਪੁੱਤਰ ਛੋਟੇ ਸਾਹਿਬਜ਼ਾਦੇ ਹੁਣ ਸਰਹੰਦ ਦੇ ਚੱਲੇ ਆ। ਅਤੇ ਕੱਲ੍ਹ ਨੂੰ ਅਸੀਂ ਇਹਦਾ ਅਗਲਾ ਜਿਹੜਾ ਪੜਾਇਆ, ਅਗਲਾ ਜਿਹੜਾ ਇਤਿਹਾਸ ਹੈ ਉਹ ਸਾਂਝੀ ਕਰਾਂਗੇ। ਉਹ ਚੁੱਕ ਮਾਫ਼ ਕਰ ਲਓ, ਮੈਨੂੰ ਤਾਂ ਇੰਨਾ ਜ਼ਿਆਦਾ ਪਤਾ ਨਹੀਂ, ਮੈਂ ਪੜ੍ਹ ਪੜ੍ਹ ਕੇ ਤੁਹਾਨੂੰ ਸੁਣਾਉਂਦਾ ਪਿਆ, ਪਰ ਸਾਨੂੰ ਹੋਣਾ ਚਾਹੀਦਾ ਹੈ ਕਿ ਦਿਲ ਦੇ ਵਿੱਚ ਇਹ ਗੱਲਾਂ ਸਾਡੇ ਦਿਲ ਦੇ ਵਿੱਚ ਹੋਣੀਆਂ ਚਾਹੀਦੀਆਂ ਤਾਂ ਕਿ ਆਪਾਂ ਘਰ ਦੇ ਵਿੱਚ ਪੁੱਤਰਾਂ ਦੇ ਨਾਲ ਫੈਮਿਲੀ ਦੇ ਨਾਲ ਸਾਂਝੀ ਕਰ ਸਕਦੇ। ਹੁਣ ਕ੍ਰਿਸਮਿਸ ਡੇ ਆ, ਬੜੇ ਅੱਜ ਸਾਡੀ ਸੰਗਤ ਦੇ ਵਿੱਚੋਂ ਕ੍ਰਿਸਮਿਸ ਮਨਾਉਂਦੇ ਨੇ, ਡਿਨਰ ਕਰਦੇ ਨੇ, ਅਤੇ ਪਤਾ ਨਹੀਂ ਗੁਰਦੁਆਰੇ ਆ ਕੇ ਸ਼ਹੀਦੀ ਇਤਿਹਾਸ ਸੁਣਨਾ ਚਾਹੀਦਾ ਹੈ। ਅਤੇ ਪੁੱਲ ਚੁੱਕ ਮਾਫ਼ ਕਰ ਲਓ, ਆਖਰ ਵਾਧਾ ਘਾਟਾ ਪੁੱਲ ਚੁੱਕ ਮਾਫ਼ ਕਰ ਲਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।
का।